अस्सलाम वालेकुम, मैं हूं आपका अपना जान रैम्बो और आप देख रहे हैं जान रैम्बो यूट्यूब चैनल। वक्त हुआ चाहता है आपको हंसाने गुदगुदाने का, द वन मैन शो। आज फिर हमारे साथ होंगे पिछले शो की तरह अल्लाह रखा पेप्सी। अस्सलाम वालेकुम। बिस्मिल्लाह। वालेकुम सलाम। कैसे हैं आप लोग? बड़ी रहमत अल्लाह पाक। ठीक ठाक करम। माशाल्लाह बड़े आज कपड़े पाए ने, तुहानू बहुत ही ठंड लग रही है। तुसीं थले हाई नैक भी पाई है, शर्ट भी पाई है, उत्ते एडा वड्डा मोटा जैकेट भी पाई है। मैं एक शर्ट पाई है ते एक छोटी जी निक्की, ते तुसीं मतलब ए तो फिर पता लगता है ना कि तुहाडे लोकां नू ठंड लगदी है। किन्हां नू लगदी है? मैं ऐसे किन्हां नू ए अजकल ना समझो जट्टां नू भी लगदी भी, बट्टां नू भी लगदी भी, ते खान साहब नू कोई नहीं लगदी, समझो ना। नहीं नहीं नहीं, मैं तां दस्सदा हुण तां उल्टा काम हो गया है। अच्छा नहीं, तुहानू ठंड क्यों ज्यादा लगदी है? मैनूं ऐं वजह दस्सो की ठंड क्यों हर वेले एंजन करके के ये मतलब ठंड लगदी है? नहीं मैं की ज़कात मंगण आया ही करके लगा फिरना। नहीं नहीं, अजकल हर बंदे नू ठंड लगदी है रैपो साहब। ठंड लगदी है मैनूं, ठंड मैनू लगन डई है। ते चार जैकटां इन्हां ने पाईआं, चार कपड़े बहुत अच्छे। अल्लाह रखा पेप्सी साहब, अल्लाह साडा जींदा रवे। रेड़ी नामा, रेड़ी नामा। हां जी, एक पैनोरामा दे नाल। अच्छा मैं समझे, पता नहीं कि पैनोरामा दे नाल रेड़ी नामा, रेड़ी नामा उत्थों ले ने। हाँ जी माशाल्लाह जी, जबरदस्त यार। मैनू भी लिया देना, एक दो दसना नहीं किसी नू, दो तीन लिया देना मैं। तुसी भी पक्के ना हो, पैनोरामा है रेड़ी रामा नहीं। बाद जो तुसी मैनू 60 रुपये दवो तो जाओ उतो मेरे लिए भी लाए। नहीं ऐ नहीं हो सकता। अच्छा पैनोरामा, पैनोरामा, पैनोरामा सारे गामा। वाह वाह वाह। अच्छा जी और सुनाओ, सब खैर खरी? बड़ी करमनवाजी अल्लाह पाक दी रहमत। तुहाडा पिछला शो भी बड़ा अच्छा, माशाल्लाह लोगों ने पसंद किया। बड़ी मेहरबानी। और जद तक वो तुहानू पसंद कर रहे ने, मैं तुहानू बुलांदा रहांगा। जिस दिन उन्होंने पसंद करना छड़ दिता तुसी ना, मैं इहनू मूंह भी नहीं लाऊंगा। तुहाडी मेहरबानी है, मैनू पसंद कर दे ताकि मैनू मूंह लांदे रहन। मूंह लांदे रहन, क्योंकि इत्थे आण दा मैनू इक्को ही फायदा है कि मेरी इज्जत बड़ी कर दे। इज्जत मैं माशाल्लाह जी, मैं इन्हां दी करमनवाजी है, बड़ी मेहरबानी है। अल्लाह रखा पेप्सी साहब, तुसी इज्जत दे काबिल हो। हां ओ मैनूं इक गल याद आई, मैं ना झंग लगा फिरना, झंग अपने पिंड गया वा, ते उत्थे एक बच्चा अपने प्यो नूं कहिंदा पिया, अब्बा मैनूं केले लै दे। कहिंदा छड्ड ओए वी कोई केले ने, केले लार दे। थोड़ा होर अगे गया, कहिंदा अब्बा मैनूं रोटी खवा दे। ਕਹਿੰਦੇ ਵੀ ਕਿ ਰੋਟੀ ਹੈ, ਰੋਟੀ ਲਾਹੌਰ ਦੀ। ਥੋੜ੍ਹਾ ਜਿਹਾ ਹੋਰ ਅੱਗੇ ਕਿਆ, ਕਹਿੰਦਾ ਅੱਬਾ ਮੈਨੂੰ ਮਰੂਥ ਲੈ ਦੇ। ਕਹਿੰਦੇ ਵੀ ਕਿ ਮਰੂਥ ਨੇ, ਓਏ ਮਰੂਥ ਲਾਹੌਰ ਦੇ। ਬੱਚੇ ਨੂੰ ਬੜਾ ਗੁੱਸਾ ਚੜਿਆ, ਬੱਚਾ ਘਰ ਚਲ ਕੇ ਜਾ ਕੇ ਸੌਂ ਗਿਆ। ਸਵੇਰੇ ਆਪਣੇ ਬਿਸਤਰ ਤੋਂ ਨਹੀਂ ਉੱਠਦਾ ਪਿਆ, ਪਿਊ ਜਾ ਕੇ ਉਹਨੂੰ ਜਗਾਉਂਦਾ ਪਿਆ, ਉੱਠੋ ਪੁੱਤਰਾ, ਓਏ ਸਕੂਲ ਨਹੀਂ ਜਾਣਾ। ਕਹਿੰਦੇ ਛੱਡ ਵੀ ਕਿ ਸਕੂਲ ਨੇ, ਸਕੂਲ ਲਾਹੌਰ ਦੇ। ਕਹਿੰਦਾ ਓਏ ਖੋਤੇ ਦੇ ਆ ਬੱਚਿਆ, ਮੈਂ ਤੇਰਾ ਪਿਓ ਵਾਂ। ਕਹਿੰਦੇ ਤੂੰ ਵੀ ਕੋ ਪਿਊ ਵੇ, ਪਿਊ ਲਾਹੌਰ ਦੇ। ਬੱਚੇ ਵੀ ਅੱਜ ਕੱਲ੍ਹ ਤੇਜ਼ ਨੇ। ਹਾਂ ਜੀ ਬੱਚੇ ਬੜੇ ਤੇਜ਼ ਨੇ। ਅਗਰ ਵੱਡੇ ਜਿਹੜੇ ਨੇ ਉਹ ਬੱਚਿਆਂ ਨੂੰ ਚੱਕਰ ਦੇ ਸਕਦੇ ਨੇ, ਤੇ ਬੱਚੇ ਵੀ ਅੱਜ ਕੱਲ੍ਹ ਬੜੇ ਤੇਜ਼ ਨੇ। ਬੱਚੇ ਵੀ ਵੱਡਿਆਂ ਨੂੰ ਦੇ ਸਕਦੇ ਨੇ ਜਨਾਬ, ਕਿਉਂ ਨਹੀਂ? ਅੱਛਾ ਤੁਸੀਂ ਸਾਨੂੰ ਤਿੰਨ ਮਹੀਨੇ ਤੋਂ ਸਾਨੂੰ ਚੱਕਰ ਦੇਣ ਦਿਓ ਤੇ ਬੱਚੇ। ਮੈਂ ਕੀ ਚੱਕਰ ਦਿੱਤਾ? ਅਸੀਂ ਮੈਂ ਬੱਚਾ ਵਾਂ ਸਰ, ਤੇ ਤੁਸੀਂ ਵੱਡੇ ਹੋ, ਮੇਰਾ ਮਤਲਬ ਮੈਨੂੰ ਚੱਕਰ ਬੜੇ ਦਿੱਤੇ ਤੁਸੀਂ। ਮੈਂ ਕੀ ਚੱਕਰ ਦਿੱਤੇ? ਤੁਹਾਡੀ ਮਿਹਰਬਾਨੀ। ਮੈਂ ਤੁਹਾਨੂੰ ਚੱਕਰ ਨਹੀਂ ਦਿੱਤੇ, ਜਿਹੜੇ ਤੁਸੀਂ ਲੋਕਾਂ ਨੂੰ ਦਿੱਤੇ ਨੇ ਉਹ ਤੁਹਾਨੂੰ ਵਾਪਸ ਆ ਗਏ। ਇਹ ਮੈਨੂੰ ਹਸਾਓ ਨਾ ਹੁਣ, ਮੇਰੀ ਗੱਲ ਦੇ ਜਰਾ ਲਓ, ਸਾਡੀ ਮਿਹਰਬਾਨੀ ਹੈ। ਅੱਛਾ ਮਿਹਰਬਾਨੀ। ਅੱਛਾ ਮੈਨੂੰ ਗੱਲ ਇੱਕ ਗੱਲ ਦੱਸੋ ਕਿ ਕਹਿਣਾ, ਮੇਰਾ ਦਿਲ ਕਰ ਰਿਹਾ ਕਿ ਤੁਸੀਂ ਪਹਿਲੇ ਸ਼ੋਅ ਦੇ ਵਿੱਚ ਨਾ ਮਾਈਕਲ ਜੈਕਸਨ ਦੀ ਆਈਟਮ ਕੀਤੀ ਸੀ। ਹਾਂਜੀ ਮਾਈਕਲ ਜੈਕਸਨ ਬੜੀ ਹਿੱਟ ਹੈ ਮਾਸ਼ਾਅੱਲਾ ਅੱਲਾਹ ਪਾਕ ਦੇ ਹਾਲੇ ਤੱਕ। ਉਸ ਦਿਨ ਮਿਊਜ਼ਿਕ ਨਹੀਂ ਸੀ। ਹਾਂ ਮਿਊਜ਼ਿਕ, ਅੱਜ ਇਤਫਾਕ ਨਾਲ ਸਾਡੇ ਨਾਲ ਢੋਲਕੀ ਹੈ। ਹਾਂਜੀ ਉਹ ਜਿਹੜੀ ਆਈਟਮ ਸੀ, ਹਾਂਜੀ ਉਹ ਆਈਟਮ ਮੈਂ ਚਾਹ ਰਿਹਾ ਕਿ ਅੱਜ ਜ਼ਰਾ ਮਿਊਜ਼ਿਕ ਦੇ ਨਾਲ ਥੋੜ੍ਹੀ ਜਿਹੀ ਹੋ ਜਾਏ, ਜ਼ਿਆਦਾ ਲੰਬੀ ਬੇਸ਼ੱਕ ਨਾ, ਥੋੜ੍ਹੀ ਜਿਹੀ, ਕਿਉਂਕਿ ਜਿਹੜਾ ਇੱਕ ਮਿਊਜ਼ਿਕ ਦਾ ਮਜ਼ਾ ਰਹਿ ਗਿਆ ਸੀ ਨਾ, ਉਹ ਜ਼ਰਾ ਮੈਂ ਤੁਹਾਨੂੰ ਟੇਸਟ ਕਰਾਉਣਾ ਚਾਹੁੰਦਾ। ਠੀਕ ਹੋ ਗਿਆ, ਹਾਲੀ ਪੂਰਾ ਮਿਊਜ਼ਿਕ ਨਹੀਂ ਗਾ, ਹਾਲੀ ਤਬਲਾ ਹੈਗਾ, ਲੇਕਿਨ ਇਹਦੇ ਨਾਲ ਵੀ ਮਜ਼ਾ ਆਏਗਾ, ਇਹਦੇ ਨਾਲ ਵੀ ਮਜ਼ਾ ਆਏਗਾ। ਹਾਂਜੀ ਜੀ, ਮਾਈਕਲ ਜੈਕਸਨ ਉਹਦਾ ਛੋਟਾ ਭਰਾ ਸਾਈਕਲ ਜੈਕਸਨ। ਇਹ ਆਈਟਮ ਹੈ ਬੈਰੂਨੇ ਮੁਲਕ ਕੀਤੀ, ਯਾਨੀ ਕਿ ਸ਼ੇਹੂਪੁਰੇ। ਉਹਦਾ ਅੰਦਾਜ਼ ਕੀ ਹੈ? ਪਮ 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 ਸ਼੍ਰੀਲੰਕਾ, ਸ਼੍ਰੀ ਬਾਵੇ, ਅਹਿਮਦਾਬਾਦ, ਕਾਮੋ ਕੀ, ਤੈਨੂੰ ਕੀ, ਚਿਕ ਚਿਕ ਪਕ ਚੁਕ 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 ਹਸੀਨਾ ਚਿਕ ਚਿਕ ਪਕ ਚੁਕ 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 ਡਮ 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 ਡਮ
ਕੜਾਈਆਂ ਨੀਰੀਆਂ ਸ਼੍ਰੀਲੰਕਾ ਸਿਰ ਪਾਵੇ ਨੀਲ ਕੜਾਈਆਂ ਨੀਰੀਆਂ ਮੇਰਾ ਪਿੰਡਾ ਕਾਲਾ ਸਿਆ ਦਮ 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 ਹਮ ਲੋਕੋ ਕੋ ਸਮਝ ਸਕੋ ਤੋ ਸਮਝੋ ਦਿਲ ਭਰ ਜਾਨੀ ਹਮ ਲੋਕੋ ਕੋ ਸਮਝ ਸਕੋ ਤੋ ਸਮਝੋ ਦਿਲ ਭਰ ਜਾਨੀ ਕੀ ਤੇਰਾ ਮੂੰਹ ਜਿਵੇਂ ਚਾਹ ਵਿੱਚ ਡੋਬੀ ਹੋਈ ਬਾ ਕਰਹਾਨੀ सिर्फ एक तबला था जी, बाकी म्यूजिक भी नहीं था। हाँ, गिटार भी नहीं थी, कीबोर्ड भी नहीं था, ड्रम भी नहीं था, लेकिन माशाल्लाह तबला नवाज हमारे जबरदस्त थे माशाल्लाह। ओजरी ते पावे खा के तो मुंह की हो गया, देखो जी ओजरी ते पावे, ओ जो साइकिल ओजरी ते पावे कट्ठे पकदे ने। हां जी, कट्ठे पकाइयो तो टेस्टी हो। मैं नहीं कभी सुनया ऐ, तो जरा मेनू दसो ऐ किवें पकदे ने। सर पहले ओजरी पका के चंगी तरह भुन के, उस बाद पावे भी भुन के मिक्स कर देने ने, उन्होंने मिक्स कर। हां जी, उस बाद उन्होंने चंगी तरह चूल्हे ते रख के भुनना है। हाय तो हाय हाय, थल्ले हांडी रख के ते कोठे तो धनिया पाउना है, फिर कोठे तो जाके धनिया के पाना, ताकि पावे दीयां अखां च सारा धनिया वड़ जाए, ताकि बकरा आईया करन लग। ਇਹ ਤੁਸੀਂ ਛੋਟੇ ਪਾਇਆਂ ਦੀ ਗੱਲ ਕਰ ਰਹੇ ਹੋ? ਨਹੀਂ ਨਹੀਂ, ਪਾਵੇ ਵੱਡੇ ਹੀ ਹੁੰਦੇ ਨੇ। ਨਹੀਂ ਨਹੀਂ, ਛੋਟੇ ਪਾਵੇ ਪਾਏ ਵੱਡੇ ਨਾ ਨਾ, ਵੱਡੇ ਪਾਵੇ ਖਾ ਕੇ ਬਾਅਦ ਚੋਂ ਇੱਥੋਂ ਪਾਣੀ ਮਗਰਲਾ ਪੈਂਦਾ। ਮਿਹਰਬਾਨੀ, ਮੈਨੂੰ ਛੋਟੇ ਪਾਏ ਨਹੀਂ ਪਸੰਦ, ਮੈਂ ਜਦੋਂ ਵੀ ਖਾਣਾ ਬੀਫ ਤੇ ਪਾਏ ਖਾਣਾ। ਪਾਣੀ ਤਦੇ ਤੁਸੀਂ ਆਈਏ ਕਰਕੇ ਟੁੱਟਦੇ ਹੋ, ਤੁਸੀਂ ਲੇਲੇ ਦੇ ਪਾਵੇ ਖਾਂਦੇ ਹੋ, ਝੂਠ ਬੋਲਦੇ ਹੋ। ਲੇਲੇ ਦੇ ਨਹੀਂ, ਮੈਂ ਬੱਕਰੇ ਦੇ। ਹਾਂ, ਜ਼ਬਰਦਸਤ, ਜਿਹੜਾ ਆਈ ਬੋਲਦਾ ਬੱਕਰਿਆਂ ਦੀ ਕਿੰਨੀਆਂ ਆਵਾਜ਼ਾਂ ਨੇ, ਆਈਟਮ ਹੈ ਤੁਹਾਡੇ ਕੋਲ? ਹਾਂਜੀ, ਬੜੇ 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 ਕਿਹੜੀ? ਹਾਂ ਸਾਹਿਬ, ਸਾਡੇ ਇੱਕ ਕਲਾਸੀਕਲ ਘਰਾਣੇ ਦੇ ਸ਼ਾਗਿਰਦ ਨੇ, ਹੈ ਜੀ, ਉਹ ਵੀ ਉਹਨਾਂ ਕੋਲ ਬੱਕਰੇ ਬੱਜੇ ਨੇ, ਤਾਨਾ ਮਾਰ ਰਹੇ ਨੇ, ਸਰਗਮਾ ਕਹਿ ਰਹੇ ਨੇ, ਖਾਨ ਸਾਹਿਬ ਨੂੰ ਪਿਆਸ ਲੱਗੀ, ਖਾਨ ਸਾਹਿਬ ਕਹਿੰਦੇ ਕਹਿੰਦੇ ਪਾਣੀ ਕਿਵੇਂ ਮੰਗ ਰਹੇ ਨੇ। ਅੱਛਾ ਜੀ, ਸਾਰਾ ਕੁਝ ਐਵੇਂ ਬਣਾਇਆ ਹੈ ਪਹਿਲੇ ਜੀ ਜੀ, ਕਿਵੇਂ ਸਮਝਣਾ? ਉਹ ਮੈਂ ਹੁਣ ਚਾਹੁੰਦਾ ਵਾਂ ਕਿ ਤਨਮਾ ਉਹ ਸੁਣਾਵਾਂ ਕਿ ਇੱਕ ਬੰਦਾ ਆਪਣੇ ਘਰ ਗਿਆ ਹੈ ਕਿਸੇ ਦੋਸਤ ਦੇ ਘਰ, ਠੀਕ ਹੈ, ਇੱਕ ਦੋਸਤ ਨਾਲ ਗਿਆ ਤਾਂ ਉਹਨੇ ਅੱਗੋਂ ਉਹਨੂੰ ਕੁਛ ਨਹੀਂ ਪੁੱਛਿਆ, ਨਾ ਪਾਨ, ਨਾ ਸਿਗਰਟ, ਨਾ ਰੋਟੀ, ਨਾ ਪਾਣੀ, ਅਤੇ ਅੱਗੋਂ ਖੀਰ ਰੱਖ ਕੇ ਉਹ ਕਹਿ ਰਿਹਾ ਪਾਨ ਸਿਗਰਟ ਮੰਗਵਾ ਦੇ ਦੋ ਹੈ ਦੁਰ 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 ਪਾਨ ਸਿਗਰਟ ਮੰਗਵਾ ਦੇ ਤੂੰ ਹੈ ਪਾਨ ਸਿਗਰਟ ਮੰਗਵਾ ਦੇ ਤੂੰ ਹੁਣ ਕਾਹਦੀਆਂ ਤੈਨੂੰ ਸ਼ਰਮਾ ਬਸ਼ਰਮਾ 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 ਕਿਹੜੇ ਮੌਸਮ ਵਿੱਚ ਦੁੱਖਾਂ ਦਾ ਕੱਟ ਕੇ ਐਡਾ ਵੱਡਾ ਗਰਮਾ ਬਸ਼ਰਮਾ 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 ਇਹੀ ਗਾਣਾ ਨਸੀਬੋ ਲਾਲ ਕਹਿੰਦੀ ਮੈਂ ਵੀ ਗਾ ਸਕਦੀ ਹਾਂ। ਅੱਛਾ, ਮੈਡਮ ਨੇ ਵੀ ਗਾਇਆ? ਓਏ ਹੋਏ ਹੋਏ, ਮੈਡਮ ਨਸੀਬੋ ਲਾਲ ਨੇ ਵੀ ਗਾ ਛੱਡਿਆ? ਕਿਵੇਂ? ਉਹਨੇ ਕਿਵੇਂ ਗਾਇਆ? ਪਾਣੀ ਵਾਲੀ ਗੱਡੀ ਮੰਗਾ ਦੇ ਤੂੰ ਹਾਏ ਦੁਰ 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 ਪਾਣੀ ਵਾਲੀ ਗੱਡੀ ਮੰਗਾ ਦੇ ਤੂੰ ਸੜ ਗਈਆਂ ਮੇਰੀਆਂ ਬੁੱਲੀਆਂ ਵੇ ਗੁਜਰਾ ਵੇ ਗੁਜਰਾ ਵੇ ਗੁਜਰਾ ਵੇ ਗੁਜਰਾ ਤੇਰਾ ਰਸਤਾ ਵੇਖ ਨੀ ਪਈਆਂ ਚੁੱਲ੍ਹੇ ਤੇ ਹੱਥ ਸੇਕ ਨੀ ਪਈਆਂ ਹੁਣ ਤੇ ਆ ਜਾ ਪਾਇਆ ਗੁਜਰਾ ਵੇ ਗੁਜਰਾ ਵੇ ਗੁਜਰਾ ਵੇ ਗੁਜਰਾ ਵੇ ਗੁਜਰਾ ਬਹੁਤ ਅੱਛੇ ਯਾਰ, ਵੈਰੀ ਗੁੱਡ, ਮੈਂ ਕੱਟਿਆਂ ਨਾਲ ਸੁੱਤਾ ਰਿਹਾ ਖਾਮੰਦ ਘਰ ਜਦੋਂ ਆਉਂਦਾ ਤੇ ਬੁੱਢੀ ਜਿਹੜੀ ਹਾਂਡੀ ਨੀ ਸਹੀ ਪਕਾਉਂਦੀ, ਉਹਦੇ ਘਰੋਂ ਜਦੋਂ ਬੁੱਢੀ ਦੇ ਘਰੋਂ ਜਦੋਂ ਪੇਕੇ ਹਲੇ ਆਉਂਦੇ ਨੇ ਉਹਨਾਂ ਲਈ ਤੇ ਬਿਹਤਰੀਨ ਤੜਕੇ, ਸੋਹਣੇ ਗੋਸ਼ਤ, ਆਲਾ ਛੋਟੇ ਤੜਕੇ ਲੱਗ ਰਹੀ ਹੈ ਦੀ ਆਵਾਜ਼ ਆ ਰਹੀ ਹੈ, ਉਹ ਜਦੋਂ ਖਾਵੰਦ ਆਉਂਦਾ, ਜਦੋਂ ਖਾਵੰਦ ਦੇ ਕੋਈ ਰਿਸ਼ਤੇਦਾਰ ਆ ਜਾਂਦਾ ਕਿ ਉਹਨੇ ਦਾਲ ਪੱਕੀ ਹੁੰਦੀ ਵਿੱਚ ਪਾਣੀ ਖੁੱਲਾ, ਓਏ ਹੋਏ ਹੋਏ, ਤੜਕਾ ਤੜਕਾ ਉੱਕਾ ਹੀ ਨਹੀਂ ਲਾਇਆ। ਅੱਛਾ, ਓਏ ਹੋਏ, ਉਹਦਾ ਕੀ ਤੁਸੀਂ ਆਈਟਮ ਬਣਾਇਆ? ਉੱਥੇ ਬੰਦਾ ਰੋ ਰੋ ਕੇ ਉਹਨੂੰ ਕਹਿ ਰਿਹਾ ਆਪਣੀ ਬੀਵੀ ਨੂੰ, ਹਾਂਜੀ,
ਬਿਣ ਤੜਕਿਓ ਦਾਲ ਪਕਾ ਲੈਣੀ ਹੈ ਨੀ ਪਾਣੀ ਖੁੱਲਾ ਡੁੱਲਾ ਦਾਲ ਵਿੱਚ ਪਾ ਲੈਣੀ ਹੈ ਨੀ ਪਾਣੀ ਖੁੱਲਾ ਡੁੱਲਾ ਦਾਲ ਵਿੱਚ ਤੜਕਿਓ ਦਾਲ ਪਕਾ ਲੈਣੀ ਹੈ ਨੀ ਪਾਣੀ ਖੁੱਲਾ ਡੁੱਲਾ ਦਾਲ ਵਿੱਚ ਪਾ ਲੈਣੀ ਏ ਥੋਮ ਨਾ ਦਰਕ ਥੋਮ ਨਾ ਦਰਕ ਥੋਮ ਨਾ ਦਰਕ ਥੋਮ ਨਾ ਦਰਕ ਹਾਂਡੀ ਵਾਸਤੇ ਪੈਸੇ ਤੈਨੂੰ ਦੇਣਾ ਵਾ ਹਾਂਡੀ ਵਾਸਤੇ ਪੈਸੇ ਤੈਨੂੰ ਦੇਣਾ ਵਾ ਉਹਦੀਆਂ ਕੁਲਫੀਆਂ ਖਾ ਲੈਣੀ ਏ ਨੀ ਪਿਰ ਤੜਕੇ ਉਦਾਲ ਪਕਾ ਲੈਣੀ ਏ ਨੀ ਪਾਣੀ ਡੁੱਲਾ ਡੁੱਲਾ ਦਾਲ ਥੋਮ ਨਾ ਦਰਕ ਥੋਮ ਨਾ ਦਰਕ ਥੋਮ ਨਾ ਦਰਕ ਥੋਮ ਨਾ ਦਰਕ ਰੋ ਤੈਨੂੰ ਕਹਿਣਾ ਹਾਂ ਮੈਂ ਰੋ ਤੈਨੂੰ ਕਹਿਣਾ ਹਾਂ ਮੈਂ ਛੋਟਾ ਗੋਸ਼ਤ ਪਕਾਨੀ ਕਰੇਲ ਗੋਸ਼ਤ ਪਕਾਨੀ ਰੋ ਤੈਨੂੰ ਕਹਿਣਾ ਹਾਂ ਮੈਂ ਰੋ ਤੈਨੂੰ ਕਹਿਣਾ ਵਾ ਮੈਂ ਛੋਟਾ ਗੋਸ਼ਤ ਪਕਾ ਨੀ ਵੱਡਿਆਂ ਦਾ ਅਦਬ ਪਕਾ ਲੈਣੀ ਏ ਨੀ ਪਿਰ ਤੜਕੇ ਦਾਲ ਪਕਾ ਲੈਣੀ ਏ ਨੀ ਪਾਣੀ ਖੁੱਲਾ ਡੁੱਲਾ ਦਾਲ ਵਿੱਚ ਵਾਹ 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 ਕਿਆ ਬਾਤ ਹੈ ਤੁਸੀਂ ਤੇ ਕਾਫੀ ਸੋਹਰੇ 'ਚ ਹੋ ਆਪਣਾ ਬੜੀ ਮਿਹਰਬਾਨੀ ਰੱਖਾ ਸਾਹਿਬ ਇਹ ਅੱਲਾ ਦੀ ਕਰਮ ਨਵਾਜ਼ ਹੈ ਦਰ ਦਾਰ ਇਸ ਦੀ ਸ਼ਾਇਰੀ ਵੀ ਆਪੇ ਹੀ ਕੀਤੀ ਹੈ ਹਾਂਜੀ ਸਾਰਾ ਆਪਣੀ ਯਾਰ ਕਮਾਲ ਹੈ ਕਿੱਥੇ ਬਹਿ ਕੇ ਕਰਦੇ ਹੋ ਚੁੱਲ੍ਹੇ ਦੇ ਸ਼ਾਇਰੀ ਤੱਤੀ ਤੱਤੀ ਆਉਂਦੀ ਹੈ ਮੇਰੀ ਸ਼ਾਇਰੀ ਸੜੀ ਸੜੀ ਲੱਗਣ ਦੀ ਨਹੀਂ ਨਹੀਂ ਕਿਉਂ ਵਜ੍ਹਾ ਕੀ ਹੈ ਮਤਲਬ ਯਾਰ ਇਤਨੀ ਅੱਛੀ ਸ਼ਾਇਰੀ ਸਰ ਇਹ ਕਿਵੇਂ ਜੋੜਦੇ ਹੋ ਅੱਲਾ ਸਾਹਿਬ ਮੈਨੂੰ ਅੱਲਾ ਪਾਕ ਦੇ ਸਦਕੇ ਨੇ ਖਵਾਜਾ ਪਰਵੇਜ਼ ਸਾਹਿਬ ਸਾਡੇ ਪਾਕਿਸਤਾਨ ਦੇ ਵੱਡੇ ਸ਼ਾਇਰ ਅੱਲਾ ਪਾਕ ਕਰਵਟ ਕਰਵਟ ਜਨਰਲ ਖਵਾਜਾ ਸਾਹਿਬ ਨੇ ਮੈਨੂੰ ਕਿਹਾ ਕਿ ਪੈਪਸੀ ਬੜੀ ਗੱਲ ਰੱਖੇ ਕਿ ਤੈਨੂੰ ਸ਼ਾਇਰੀ ਤੂੰ ਆਪਣੀ ਆਈਟਮ ਦੀ ਬਣਾਈ ਹੈ ਜਿਹਦਾ ਯਾਰ ਜੁਦਾ ਹੋ ਜਾਵੇ ਉਹਦਾ ਖਰਚਾ ਕੌਣ ਚਲਾਵੇ ਬੇਟਾ ਤੂੰ ਮੇਰਾ ਸ਼ੋ ਕਰਨਾ ਕਿਉਂਕਿ ਉਹਨਾਂ ਨੂੰ ਕੋਈ ਵੀ ਨੀ ਜੱਚਦਾ ਸੀ ਕਿਉਂਕਿ ਸਾਰੇ ਕੰਮ ਹੁੰਦਾ ਤਹਿਜ਼ੀਬ ਤਮੀਜ਼ ਤੇ ਵੇਖਣਾ ਸਾਰਿਆਂ ਨੂੰ ਧੀਆਂ ਭੈਣਾਂ ਬੈਠੀਆਂ ਨੂੰ ਕਿਵੇਂ ਹਸਾਉਣਾ ਹੈ ਹੈਂਜੀ ਅਵਾਰਾ ਗਰਦ ਕਾਮੇਡੀ ਜਿਹੜੀ ਨਾ ਉਹ ਅੱਛੀ ਨਹੀਂ ਹੋ ਨਹੀਂ ਤੁਸੀਂ ਕਰਦੇ ਹੋ ਇਸ ਤਰ੍ਹਾਂ ਦੀ ਅੱਲਾ ਪਾਕ ਦੇ ਸਾਫ ਸੁਥਰੀ ਅਸੀਂ ਸਾਫ ਸੁਥਰੀ ਕੋ ਥੋੜੀ ਬਹੁਤ ਆ ਵੀ ਜਾਏ ਅਵਾਰਾ ਗਰਦ ਤੇ ਉਹਨੂੰ ਧੋਤਾ ਕੇ ਕਰ ਦਿੰਦੇ ਹਾਂ ਧੋ ਧੂ ਕੇ ਕਰ ਲਈਦੀ ਆ ਪਾਕ ਅੱਜ ਕੱਲ ਦੇ ਦੌਰ ਦੇ ਵਿੱਚ ਕਿਸੇ ਨੂੰ ਹਸਾਉਣਾ ਜਾਂ ਗੱਲ ਸਾਫ ਸੁਥਰੀ ਕਰਕੇ ਨਿਕਲ ਜਾਣਾ ਹਾਂ ਮੁਤਮਿਨ ਕਰਨਾ ਕਿਸੇ ਨੂੰ ਬੜਾ ਮੁਸ਼ਕਿਲ ਕੰਮ ਕਿਉਂਕਿ ਲੋਕ ਸਾਡੇ ਨਾਲ ਵੀ ਸਿਆਣੇ ਨੇ ਸਮਝਣਾ ਅਤੇ ਇਹਨਾਂ ਦੀ ਮਿਹਰਬਾਨੀ ਸਾਨੂੰ ਪਿਆਰ ਕਰਦੇ ਨੇ ਇਸ ਟਿਓਟਾ ਕਰੋਨਾ ਦੇ ਵਿੱਚ ਅਤੇ ਇਹਨਾਂ ਦਾ ਮੈਂ ਸ਼ੁਕਰੀਆ ਅਦਾ ਕਰਨਾ ਵਾਂ ਅੱਲਾ ਪਾਕ ਇਹਨਾਂ ਨੂੰ ਇਸੇ ਤਰ੍ਹਾਂ ਹੀ ਹਜ਼ਾਰੋਂ ਖੁਸ਼ੀਆਂ ਦੇਣ ਅਤੇ ਇਹਨਾਂ ਨੂੰ ਕਦੀ ਕੋਈ ਅੱਲਾ ਤਾਲਾ ਗਮ ਨਾ ਵਹਾਵੇ ਅਤੇ ਜਿਹੜੇ ਜਿਹੜੇ ਆਪਣੇ ਘਰਾਂ 'ਚ ਬੈਠੇ ਨੇ ਜੋੜੀਆਂ ਸਲਾਮਤ ਤੱਕ ਕਿਆਮਤ ਰਹਿਣ ਅਤੇ ਇਸੇ ਤਰ੍ਹਾਂ ਹੀ ਰੈਂਬੋ ਜਾਨ ਰੈਂਬੋ ਯੂਟਿਊਬ ਸ਼ੋਅ ਤੁਸੀਂ ਵੇਖਦੇ ਰਹੋ ਅਤੇ ਤੁਹਾਡੀਆਂ ਖੁਸ਼ੀਆਂ ਨੂੰ ਅਸੀਂ ਰਲ ਕੇ ਮਨਾਉਂਦੇ ਰਹੀਏ ਦੁਬਾਲਾ ਕਰ ਅੱਛਾ ਅਗਰ ਤੁਸੀਂ ਆਪਣੀ ਖੁਸ਼ੀਆਂ 'ਚ ਅੱਲਾ ਰੱਖਾ ਪੈਪਸੀ ਸਾਹਿਬ ਨੂੰ ਸ਼ਾਮਿਲ ਕਰਨਾ ਚਾਹੁੰਦੇ ਹੋ ਬੁਲਾਉਣਾ ਚਾਹੁੰਦੇ ਹੋ ਅਤੇ ਇਹਦੇ ਸਕਰੀਨ ਦੇ ਥੱਲੇ ਨੰਬਰ ਚੱਲ ਰਿਹਾ ਜੀ ਇਹ ਨੋਟ ਕਰ ਲਓ ਤੁਸੀਂ ਕਾਲ ਕਰਕੇ ਡਾਇਰੈਕਟ ਅੱਲਾ ਰੱਖਾ ਪੈਪਸੀ ਸਾਹਿਬ ਨੂੰ ਜੋ ਮਰਜ਼ੀ ਗੱਲਾਂ ਨਹੀਂ ਮਤਲਬ ਬੁਲਾ ਸਕਦੇ ਹੋ ਜਿਵੇਂ ਮਰਜ਼ੀ ਤੁਸੀਂ ਬੁਲਾ ਸਕਦੇ ਹੋ ਇਹ ਆ ਜਾਣਗੇ ਔਰ ਬੜੇ ਪਿਆਰੇ ਬੰਦੇ ਨੇ ਜੀ ਇਹਨਾਂ ਨੇ ਕਰ ਦਿਆ ਸਾਨੂੰ ਗੱਲ ਕਰ ਦਿੱਤੀ ਮੈਂ ਬਤਾਈ ਵੀ ਨਾ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਕਿ ਜ਼ਿਆਦਾ ਪੈਸੇ ਨਹੀਂ ਲੈਂਦੇ ਤੁਸੀਂ ਇਹਨਾਂ ਨੂੰ ਇੱਕ ਟਾਈਮ ਦੀ ਰੋਟੀ ਦੇਣੀ ਹੈ ਅਤੇ ਇੱਕ ਟਾਈਮ ਦੀ ਨਾਲ ਬੰਨ੍ਹ ਕੇ ਦੇ ਦੇਣੀ ਸ਼ਾਵਾ ਮੈਂ ਕਮਾਲ ਫੰਕਸ਼ਨ ਕਰਕੇ ਚਲੇ ਜਾਣਗੇ ਮੈਂ ਕਿ ਗਲੇ 'ਚ ਛੁਰੀ ਲਗਾ ਫਿਰ ਮੈਂ ਟੱਚ ਫੜੀ ਔਰ ਨਹੀਂ ਭਾਅ ਜੀ ਮੈਂ ਬੜਾ ਇੱਜ਼ਤ ਨਾਲ ਕੰਮ ਕਰਨਾ ਰੈਂਬੋ ਸਾਹਿਬ ਮੇਰੇ ਦੋਸਤ ਨੇ ਵੈਸੇ ਮੈਨੂੰ ਇੰਜ ਕਹਿੰਦੇ ਰਹਿੰਦੇ ਨੇ ਮਿਹਰਬਾਨੀ ਤੁਹਾਨੂੰ ਮੈਂ ਉਹਨਾਂ ਨੂੰ ਕਹਾਂਗਾ ਪੈਸੇ ਘੱਟ ਲੈਂਦੇ ਨੇ ਇਨਸ਼ਾਅੱਲਾ ਤੁਹਾਨੂੰ ਬੁਲਾਣਗੇ ਜਿਹੜਾ ਮੈਨੂੰ ਪੈਸੇ ਦੇਗਾ ਇਨਸ਼ਾਅੱਲਾ ਬਖਸ਼ਿਆ ਜਾਏਗਾ ਬਖਸ਼ਿਆ ਬੁਖਾਰ ਨਹੀਂ ਹੋਏ ਨਹੀਂ ਜਿਹੜਾ ਵੀ ਬੁਲਾਏਗਾ ਜੀ ਜ਼ਰੂਰ ਤੁਸੀਂ ਆਪਣੇ ਆਪਣੀ ਖੁਸ਼ੀਆਂ ਅੱਲਾ ਰੱਖਾ ਪੈਪਸੀ ਸਾਹਿਬ ਨੂੰ ਬੁਲਾਓ ਜੀ ਔਰ ਤੁਹਾਡੀ ਖੁਸ਼ੀਆਂ ਨੂੰ ਚਾਰ ਚੰਦ ਲੱਗ ਜਾਣਗੇ ਔਰ ਦੁਬਾਲਾ ਹੋ ਜਾਣਗੀਆਂ ਇਨਸ਼ਾਅੱਲਾ ਬਹੁਤ ਸ਼ੁਕਰੀਆ ਜੀ ਇਨਸ਼ਾਅੱਲਾ ਜੀ ਅਗਲੇ ਸ਼ੋਅ 'ਚ ਤੁਸੀਂ ਨਾਲ ਹੀ ਰਹੋ ਤਾਂ ਕਿ ਇੱਥੇ ਖੁਦਾ ਹਾਫਿਜ਼ ਕਰੀਏ ਠੀਕ ਹੈ ਜੀ ਐਤਕੀ ਮੇਰੇ ਨਾਲ ਹੀ ਰਹੋ ਓਕੇ ਹਾਏ ਹਾਏ ਮੈਂ
ਸੇਕ ਆ ਰਿਹਾ ਮੈਨੂੰ ਵੈਸੇ ਤੁਹਾਡੇ ਵੱਲੋਂ, ਇਹਨੇ ਗਰਮ ਕੱਪੜੇ ਪਾਏ ਨੇ, ਮਾਈਂਡ ਨਹੀਂ ਕਰਨਾ ਮਿਹਰਬਾਨੀ। ਹਾਂ ਮਿਹਰਬਾਨੀ, ਕਿਉਂਕਿ ਮੈਂ ਰੈਂਬੋ ਸਾਹਿਬ ਦਾ ਖਾਬੇਦਾਰ ਹਾਂ। ਹਾਏ, ਕੀ ਕਿਸ ਕਿਸਮ ਦਾ ਅੱਜ ਤੁਸੀਂ ਮਤਲਬ ਨਿਹਾਰੀ ਖਾਧੀ ਹੈ ਘਰ? ਨਿਹਾਰੀ ਬਹੁਤ ਜ਼ਬਰਦਸਤ ਖਵਾਈ ਹੈ ਰੈਂਬੋ ਸਾਹਿਬ ਨੇ, ਬੜੀ ਅੱਛੀ ਮੇਰੀ ਇੱਜ਼ਤ ਕਰਦੇ ਨੇ, ਓਨਰ ਕਰਦੇ ਨੇ। ਮੈਂ ਵੀ ਸਿਰਫ ਇਹਨਾਂ ਨੂੰ ਖਾਣਾ ਹੀ ਖਵਾਉਣਾ, ਨਹੀਂ ਇਹ ਚਲੇ ਜਾਂਦੇ। ਅਤੇ ਅੱਜ ਅੱਜ ਖਾਣਾ ਖਵਾਇਆ ਨਾ, ਅਤੇ ਇਨਸ਼ਾਅੱਲਾ ਮੈਂ ਵੀ ਅੱਜ ਪਹਿਲੀ ਵਾਰੀ ਆਇਆ, ਅਗਲੀ ਵਾਰੀ ਨਹੀਂ ਆਉਣਾ। ਮੈਂ ਬਾਲਾਂ ਨੂੰ ਪੱਠੇ ਖਵਾਉਣੇ ਨੇ ਜੋ ਮੇਰੇ ਬਾਲ ਕੇ ਲੈ ਲਏ ਨੇ। ਮੈਂ ਇੱਕ ਟਾਈਮ ਦਾ ਨਾਲ ਬੰਨ ਕੇ ਵੀ ਦਿਆਂਗਾ। ਆਹ ਬਾਲ ਇੱਕ ਟਾਈਮ ਦਾ, ਅੱਗੋਂ ਡੇਢ ਟਾਈਮ ਦਾ ਆਪੇ ਲੈਣਾ ਪੈਣਾ ਮੈਨੂੰ। ਬਹੁਤ ਸ਼ੁਕਰੀਆ ਜੀ। ਇਸੇ ਤਰ੍ਹਾਂ ਹੱਸਦੇ ਰਹੋ ਅਤੇ ਹਸਾਉਂਦੇ ਰਹੋ, ਔਰ ਆਪ ਵੀ ਹੱਸਦੇ ਮੁਸਕਰਾਤੇ ਰਹੇ। ਅਗਰ ਆਪਕੋ ਹੱਸੀ ਆਈ ਹੈ, ਆਪਣੇ ਇੰਜੋਏ ਕੀਆ ਥੋੜ੍ਹੀ ਦੇਰ ਕੇ ਲੀਏ, ਗਮ ਭੁੱਲੇ ਤੋ ਮੈਸੇਜ ਕਰਕੇ ਜ਼ਰੂਰ ਬਤਾਈਏਗਾ। ਅਗਲੇ ਸ਼ੋਅ ਮੈਂ ਆਪਸੇ ਦੁਬਾਰਾ ਮੁਲਾਕਾਤ ਹੋਗੀ, ਤਬ ਤੱਕ ਕੇ ਲੀਏ ਅੱਲਾ ਹਾਫਿਜ਼। ਚਲਦੇ ਚਲਦੇ ਪਾਕਿਸਤਾਨ ਜ਼ਿੰਦਾਬਾਦ। ਆਪ ਦੇਖ ਰਹੇ ਹੈ ਜਾਨ ਰੈਂਬੋ ਯੂਟਿਊਬ ਚੈਨਲ, ਟੈਨ ਟੈਨ ਦੇਖਦੇ ਰਹੀਏ। ਹਾਂ ਨਾ।